रिंकू पुत्र आ गया। हाँ बापू आ गया। ओ भाई बह जा भाई, मैं नूर वाली नु किन्निया बोल मारे कि हाँ भाई तू मेनू रोटी फड़ा जा, तड़के दी भुख लगी है, वो रोटी पानी फड़ाउंदी नहीं, सोरी पता नहीं की कर दिया की ना कर दिया। ओ यार बापू तेरा की करा यार मैं, तू ओदा पई है यार, बीमार हो रही है हुण, सारा दिन तेने रोटी पानी दी रवे यार, तू आप नहीं उठ के ले सकदा रोटी नहीं पानी। होर को तो मैं किनू कहा, उठा मैं तो नहीं जाता। हाँ और किनू कहवा तेरे वास्ते गोली रखी है, वो भी उन्हूं हाका मारना है, अगली सारा दिन कम करदी है, थकी पई होनी, तेरा तो आही रोना पिटना रहता नहीं है। पुत्र, गोलियां मेना की है, ती पुत्तां दा कहंदी ने, और ती पुत्तां दी रोटी लेनी है, और की तो लेनी है। वो लेने उन्हूं कह ले कर छोटे नू, वो पुत्र जे ओरे एह जा लायक होवे तां मैनूं रोटी ना देवे हो। उरे बैठा गया तू, भैंदी 6-7 महीने हो गए, एक बार भी उधर नहीं जाता ना, तेरा पता लेना आउंदा हैगा वो मैया कलर नाले, सारा दिन खेत च खपो फिर आके, तेरे ताने मैंने सुनो, जे पुत्र तैं सामने लोग शाबाश दा तेनूं तू देणगे, कादी उतरे नहीं शाबाशे, दिंदे। कादी शाबाशे देणगे मैनू, जेहड़ा 2 किले दे नौ करवा मेरे भरा, कोई ना पुत, करवा देंगे, नौ तेरी करवा देंगे, और जहां रोटी पानी का खाना ते तो खाना तेरी रोटी खाना खावा। है, तू तो अद्धा हिस्सा तो उन्हें देनू पड़ता है, भी उन्हें दवा मैं नाल, वो की लगता है टेका लगता मेरा, चल पुत, तू तो सियाणा है, जब ती पुत बराबर दी हुंदे ने। हुंदे ने बराबर दे, तेरा तो आही रोने पिटना रहता है बापू, सारा दिन मेरी गल सुन ले, जे तो जमीन नौ करवाना है तो तेरी सेवा करूंगा कट के, जे तू आज जमीन जी नौ नहीं करवाउंदा आदा फिर तू तेनू रोटी पानी दे जांदा, आप तो ओदे भग जा फिर, कदे तेनू दवाइयां वास्ते करवाओ, कदे कासे वास्ते करवाओ, तेरी देखी देखी ने मेरा मार लिया। बेटा मेरी सुन गल, तू जे दवाई भी दवावेगा, रोटी पानी बनावेगा, ठीक है नहीं, जमीन सोडिया मैं कहड़ा लेके जानी है। मरनी नहीं, मैं तो यही तो गल करना, पटवारी ना गल करो के आई थी मैं, जेडी साडी नौ थी तो करवाती, जेडे 2 किले लेके मरेगा तू वो, देख मेरी सुन पुत्र, बा मेरे दादे ने मेनू जमीन दिती, 2 किले साढ़े कोल थे, कमाइया ना सुनू 8 किले बना के देते, करके तिया अठ पुत्तां वास्ती, मां प्यो पुत्तां तिया वास्ती करता है। वो करदा देगा है, पर मैं भी तेरे नाल सहमत हाँ सारिया गल्लां नाल, पर जेड़े 2 किले ने तू मेरे नौ करवा दे फिर चंगा ना हो जाए, नाले आपदा तेरी देखी तू सेवा करदी, जेड़ी अंदर पई है ये भी तेरे अगे पिछे किवें फिरदी है सेवा करदी, पेंसिल है वो तू कल्ला खा जाना जेड़ी तेरी आउंदी है, की दिंदा तू सानू, पुत्र पेंशन किन्नी आउंदी है? 1500 आउंदी है, 3000 एडवांस रहना डॉक्टर दे। एडवांस रहना कौन भुगतता, भुगतता मैं हाँ, और कौन भुगतता उन्होंने, जेड़े उन्होंने पैसे दे के ना डॉक्टर मई करके ना सहावा, छोटा कितने आया तेरे ना सहाब किताब करना, गल्ला करी जाना आदा ले ले पानी रोटी, जेड़ा कण खाना है दुखी कर रखे है, ये भी माड़ी लाज ने मार ली। ठीक कैमरा बापू ठीक है। है पुत, जिवें कोई समा लंघदा बहुत वधिया है, बाली वधिया है, पता ही है सानू, जो कोई ढिल मठ जो कोई बजुर्ग हो जाते ने, बस वो परमात्मा ही जानता है। बापू परमात्मा की जानता है, बंदे दे आपे हाथ हुंदा सारा कुछ, जे तू मेरे नाल जमीन करा दे उधर नजारे ना लवे, तू टावर ना चिट्टे पुत, पा के कुड़ते जे मैं बन के पग टावर नाल बैठा करे उत्थे। हाँ पुत, पहले मैं ऐ दस, हाँ तैं नूर रानी नु पुछया मेनू किवें धक्के मार मार उन्हें बाहर कढ़िया है? बापू वो पता की थी, वो तू थुकदा नहीं उत्थे, नवा दा फर्श लवाया, वो कहती मैनू पोचा लाना औखा हो जाता, थुकी जाता कहती उरे। नहीं पुत्र, ये थुकन वाली गल नहीं, ये रोटी देनी औखी है। लाया बापू वो ही ना हो करा, तेनू खर्चा तो दिने होना, 15,000 रुपया तेन दे के नहीं जाता मैं। वो तू मेरी गल सुनो, जेड़े बेचारे थाई च बैठे ने उन्होंने पूछो मेरे की बुरी हाल हुई है, मसा आया मैं डिगदा पैंदा। बापू चलो तो छड जा, हुण फिर तू इधर रहना, ये भी तेनू परौंठे दिंदे ही होगा। हाँ पुत्र ये भी वधिया परौंठे दिंदा मैनू, बस फिर जे मैं जे तैं देते ओह जे देंदा है। यार बापू, मैं तो तेनू ऐ कहंदा थी, मैं पटवारी नाल करी थी गल, पटवारी ना करके ऐसी गल कर लिया थीगा, वो कहती कहना हुण रजिस्ट्रियां जो सस्तियां हो रही ने भी जे तुसी करा लो। मैंने यार तो फिर बापू आया भी आपां वी जरूरी वध पैसे ला के रजिस्ट्री करानी है, जे तू करा दिंदा जमीन जी ना वधिया रहिंदा। मैंने कोई ना पुत्र करावांगे, सोडी जमीन है मैं कित्थे लेके जानी है, वो बापू साडी तां हैगी है, वो तां पता ही है आपां नूं भी, पर हुण तैनूं पता ही है गाहां फिर दोनों, हुण तां चल बोलदे आ, फिर बोलण नूं भी जावांगे, फिर जमीन पिछे होर रौला पऊ। कानू पैंदा पुत्र रौला, जमीन भी सोडी है, सोडे नौ ही होगी, फिर हुण मैं करां पटवारी नाल गल भी, जे तू करा देगा मैं तां तैनूं ऐ कहना, देख जे तू 1.5 किला बापू नौ करा दे मेरे, अद्धा किला इहदे नौ करा दी, तैनूं तैनूं दवाई सारा कुछ मैं आपे देऊंगा। मेरी हैं सुन गल पुत्र, लै पटवारी दी फोन आई जांदा, मान लै गल, लै सुन लै की कहना पटवारी तेरा, ये तां फिर जमीन वास्ते ही कहना थी। मेरी सुन गल पुत्र, हाँ मान लै गल, मैं हुण इत्थे रोटी खाना, हाँ अच्छा तेरे नो 1.5 किला कराता, फिर मैनूं लोक की कहणगे
ਮੈਂ ਤਾਂ ਪੁੱਤ ਥਾਈ ਦਰਵਾਜ਼ੇ ਨਹੀਂ ਬੈਠਣ ਦੇਣਾ ਮੈਨੂੰ। ਬਾਪੂ ਲੋਕਾਂ ਦਾ ਕੀ ਹੈ, ਤੂੰ ਸਭ ਕਦੀ ਮੇਰੇ ਕਨੀ ਬੈਠੀ, ਅੱਧਾ ਕਿੱਲਾ ਇਹਦੇ ਨਾਲ ਕਰਾ ਦੇ ਭਰਾ, 1.5 ਕਿੱਲਾ ਮੇਰੇ ਨਾਲ ਕਰਾ, ਚਿੱਟੇ ਪਾ ਕੇ ਬਹਿ ਜਾ ਕਰੀ, ਬਗਲਾ ਬਣ ਕੇ ਰਹਿ ਕਰੀ। ਚੱਲ ਹੈਂ ਕੋਈ ਨਾ ਪੁੱਤ, ਕੋਈ ਗੱਲ ਨਹੀਂ, ਫਿਰ ਕਦੋਂ ਚੱਲੀ ਆਪਾਂ ਕੋਈ ਨਾ ਮੈਨੂੰ ਸੋਚ ਲੈਂਦੇ, ਸੋਚ ਕੇ ਦੱਸੂ। ਯਾਰ ਕੀ ਹੋ ਬਾਪੂ, ਤੂੰ ਸੋਚਣ ਤੋਂ ਦੱਸ ਕੀ ਮੰਗਦਾ ਹੈ। ਮੇਰੀ ਗੱਲ ਸੁਣ, ਜੇ ਤੂੰ ਮੇਰੇ ਨਾਲ 1.5 ਕਿੱਲਾ ਕਰਾ ਦੇ, ਤਾਂ ਤੂੰ ਐਂ ਲੈ ਵੀ ਤੇਰੀ ਨੂੰ, ਜੇ ਤੂੰ ਚਾਹ ਮੰਗਿਆ ਕਰੇਗਾ ਉਹ ਤੋਂ, ਤੈਨੂੰ 3 ਟਾਈਮ ਦੁੱਧ ਦਾ ਗਲਾਸ ਫੜਾ ਕੇ ਜਾਇਆ ਕਰੂਗੀ ਉਹ। ਚੱਲ ਕੋਈ ਨਾ ਪੁੱਤ, ਮੈਨੂੰ ਦੇ ਸੋਚਣ ਦਾ ਸਮਾਂ, ਸਿਆਣੇ ਬੰਦੇ ਨੂੰ ਪੁੱਛ ਲਾਂਗੇ, ਕੋਈ ਗੱਲ ਨਹੀਂ। ਸੋਚਣ ਨੂੰ ਕੀ ਹੈ ਬਾਪੂ, ਚੱਲ ਸੋਚ ਲਈ ਫਿਰ, ਮੈਂ ਤਾਂ ਜਾਣਾ। ਹਾਂ ਠੀਕ ਹੈ, ਲੋੜ ਚੱਲ, ਤਾਂ ਨਹੀਂ ਕੋਈ ਪੈਸੇ ਟੱਕੇ ਨਾ ਦੀ। ਨਾ ਬਿੱਤ ਕੋਈ ਤੋੜ ਨਹੀਂ ਹਲੇ, ਚੱਲ ਮੈਨੂੰ ਦੱਸ ਓਕੇ ਦੀ। ਠੀਕ ਹੈ ਪੁੱਤ, ਜੇ ਵੱਡੇ ਦੇ ਨੌ ਲਵਾਉਂਦੇ ਆ 1.5 ਕਿੱਲਾ ਤਾਂ ਛੋਟਾ ਗੁੱਸੇ ਹੋਊ, ਕਿ ਛੋਟੇ ਦੇ ਲਵਾਉਣੇ ਦਾ ਵੱਡਾ ਹੋ। ਜੇ ਮੰਨ ਲਓ 1.5 ਕਿੱਲਾ ਕਰਾਏ ਤਾਂ ਹੁਣ ਹੱਥ ਵੱਡੇ ਜਾਣਗੇ ਜਮੀ, ਜਦੋਂ ਛੋਟੀ ਨੇ ਪਹਿਲਾਂ ਧੱਕੇ ਮਾਰ ਕੇ ਦਿੱਤਾ, ਵੱਡਾ ਰੋਟੀ ਨੂੰ ਹੁਣ ਦੁਖੀ ਹੈ, ਕੀ ਕਰੀਏ। ਚੱਲ ਮਨਾ ਦੀਪੇ ਨੰਬਰਦਾਰ ਨੂੰ ਫੋਨ ਲਾਉਂਦੇ ਹਾਂ। ਹੈਲੋ, ਹਾਂਜੀ ਨੰਬਰਦਾਰ ਜੀ, ਕਿੱਥੇ ਹੋ? ਬਾਈ ਬਣ ਕੇ ਨਾ ਤੂੰ ਸਾਡੇ ਘਰੇ ਆ ਕੇ ਜਾਈ, ਹੁਣੀ ਆ ਕੇ ਜਾ। ਹਾਂ, ਬਹੁਤ ਜ਼ਰੂਰੀ ਕੰਮ ਹੈ ਪੁੱਤ। ਹਾਂ, ਆ ਜਾ। ਹੋਰ ਬਈ ਚਾਚਾ, ਕੀ ਹਾਲ ਨੇ? ਠੀਕ ਠਾਕ। ਹੋਰ ਨੰਬਰਦਾਰ ਜੀ ਠੀਕ ਆ ਜੀ, ਤੁਸੀਂ ਦੱਸੋ? ਵਧੀਆ ਠੀਕ ਠਾਕ। ਕਿਵੇਂ ਯਾਦ ਕਰ ਲਿਆ? ਬਸ ਦੀਪਾ ਸਿਆ, ਤੈਨੂੰ ਕੀ ਦੱਸੀਏ, ਘਰ ਦੀ ਸਥਿਤੀ ਬਹੁਤ ਹੈ। ਅੱਛਾ, ਬਸ ਤੈਨੂੰ ਪਤਾ ਹੀ ਹੈ। ਹਾਂ ਉਹ ਤਾਂ ਪਤਾ ਹੀ ਹੈ ਚਾਚਾ ਆਪਾਂ ਨੂੰ, ਅੱਜ ਕੱਲ ਤੈਨੂੰ ਜਵਾਕ ਖਾਂਦੀ ਹੈ। ਹਾਂ ਬਸ ਉਹ ਤਾਂ, ਹਾਂ ਸਾਰੀ ਇਹੀ ਹੀ ਲਿਆ ਹੋ ਰਿਹਾ। ਹਾਂ ਚੱਲ ਆ ਜਾ ਬਈ, ਉਧਰ ਨੂੰ ਹੋ ਜਾਂਦੇ, ਇਧਰ ਅੱਛਾ, ਜਵਾਕ ਹਾਂ ਪਏ ਚਲੋ ਨੇ, ਉਧਰ ਪਾਏ ਨੇ ਜਵਾਕ ਪਏ ਨੇ। ਉਹ ਮੈਂ ਦੇਖੀ ਪਹੁੰਚ ਕੇ ਉੱਠੀ, ਹੋਰ ਭਾਈ ਕਮਜ਼ੋਰੀ ਜੀ ਵੀ ਖਾਸੀ ਹੋ ਗਈ, ਹੁਣ ਤਾਂ ਮਾੜੀ ਹੋ ਗਈ ਬਈ, ਕੁਛ ਨਾਲ ਮਾੜੀ ਇਲਾਜ ਨਾ ਕਿਸੇ ਦੀ ਹੋ। ਹਾਂ ਮੈਂ ਮੰਜਾ ਚੱਕ ਲਈਏ ਕਿ ਉੱਥੇ ਲਈਏ ਫਿਰ। ਹਾਂ ਅੱਛਾ, ਕਿਵੇਂ ਯਾਦ ਕਰਿਆ ਦੀ? ਜਾ ਤਾਂ ਮੈਂ ਭਾਈ ਇਸ ਤਰ੍ਹਾਂ ਕਰਿਆ, ਹਾਂਜੀ ਸਾਡੇ ਘਰੇ ਪੈ ਰਿਹਾ ਕ੍ਰੀਸ, ਅੱਛਾ ਉਹ ਛੋਟਾ ਕਹਿੰਦਾ ਮੇਰੇ ਨੌਕਰਾ ਜ਼ਮੀਨ ਵੱਧ, ਵੱਡਾ ਕਹਿੰਦਾ ਮੇਰੇ ਨੌਕਰ, ਠੀਕ ਹੈ ਸਾਰਾ ਜ਼ਮੀਨ ਦਾ ਉਹ ਹੈ, ਜ਼ਮੀਨ ਦਾ ਰੌਲਾ। ਹਾਂ ਠੀਕ ਹੈ, ਲਵਾਉਂਦਾ ਮੈਂ ਇਸ ਕਰਕੇ ਨਹੀਂ ਦੀ, ਹਾਂ ਜਿਹੜੀ ਛੋਟੀ ਨੂੰਹ ਨੇ ਉਹਨੇ ਤਾਂ ਮੈਨੂੰ ਧੱਕੇ ਦੇ ਕੇ ਕੱਢਤਾ ਬਾਹਰ, ਅੱਛਾ ਜੀ ਵੱਡਾ ਅੱਜ ਸਵੇਰੇ ਆਇਆ ਮੈਨੂੰ ਰੋਟੀ ਪਾਣੀ ਨਹੀਂ ਇਹਨੇ ਦਿੱਤਾ, ਅੱਛਾ ਭਾਜ ਭਾਜ ਪੈਂਦਾ ਸੀ, ਅੱਛਾ ਹੁਣ ਦੱਸ ਮੈਂ ਕਰਾਂ ਤੇ ਕਰਾਂ ਕੀ, ਫਿਰ ਤਾਂ ਬਹੁਤ ਔਖਾ ਹੋ ਗਿਆ ਚਾਚਾ, ਮੇਰੇ ਤਾਂ ਬਹੁਤ ਮੁਸ਼ਕਲ ਹੋ ਗਿਆ ਜੀਣਾ ਬਹੁਤ। ਫਿਰ ਤਾਂ ਕੀ ਸਲਾਹ ਬਣਾਈਏ ਬਈ ਚਾਚਾ? ਸਲਾਹ ਤਾਂ ਮੇਰੀ ਐਂ ਹੋਈ ਸੀ, ਹਾਂ ਵੀ ਚਲੋ ਠੀਕ ਹੈ ਮੈਂ ਜਿਹਦੇ ਰੋਟੀ ਖਾਣਾ ਭਾਈ 1.5 ਕਿੱਲਾ ਮੈਨੂੰ ਵੱਧ ਲਵਾ ਦੂੰ, ਹਾਂ ਠੀਕ ਹੈ ਠੀਕ ਦਾਦਾ ਹੈ ਠੀਕ ਹੈ, ਉਹਨੂੰ ਮੈਂ 1.5 ਕਿੱਲਾ, ਤਿੰਨ ਮੈਂ ਪਹਿਲਾਂ ਲਵਾ ਤੇ, 9 ਮਿਲੇ ਤਾਂ 2 ਕਿੱਲੇ ਨੇ, ਹਾਂ ਮੇਰੀ ਤਾਂ ਆਸ ਕੀ ਹੈ ਬਈ, ਬਾਕੀ ਤੂੰ ਦੱਸ ਭਾਈ ਮੈਂ ਉਹ ਫਿਰ ਜੇ ਤੂੰ 1.5 ਕਿੱਲਾ ਉਹਦੇ ਨਾਲ ਲਵਾਵੇਂਗਾ ਵੱਧ, ਚੱਲ ਤੇਰੀ ਤਾਂ ਸੋਚ ਸਹੀ ਆ, ਉਹ ਫੇਰ ਵੱਢ ਕੇ ਮਰਨਗੇ। ਹਾਂ ਬਈ ਇਹ ਵੀ ਤੇਰੀ ਗੱਲ, ਮੈਂ ਤੈਨੂੰ ਇੱਕ ਸਕੀਮ ਦੇਵਾਂ, ਹਾਂ ਦੱਸ ਭਾਈ, ਆਪਣੇ ਨਛੱਤਰ ਚੌਧਰੀਆਂ ਦੇ ਇਹੀ ਰੰਡੀ ਰੋਣਾ, ਅੱਛਾ ਦੂਜੇ ਦਿਨ ਡਾਂਗ ਚ ਖੜਕਾ ਲਾਉਂਦੇ ਦੇਖੋ, ਠੀਕ ਹੈ ਉਹਨਾਂ ਦੇ ਕੀ ਹੋਇਆ ਚਾਚਾ, 2 ਕਬੂਤਰ ਲੈ ਲੈ ਤੂੰ, ਅੱਛਾ 2 ਕਬੂਤਰ ਲਿਆ, ਉਹਨਾਂ ਨੂੰ ਬੁਲਾ ਲਈ ਹੁਣ ਸ਼ਾਮ ਨੂੰ, ਅੱਛਾ 2 ਕਬੂਤਰ ਲੈ ਕੇ ਇੱਕ ਇੱਕ ਕਬੂਤਰ ਫੜਾ ਦੇ ਦੋ ਉਹਨਾਂ ਨੂੰ, ਠੀਕ ਹੈ ਉਹਨਾਂ ਨੂੰ ਕਹਿ ਰਹੇ ਬਈ ਇਹ ਕਬੂਤਰ ਇਹੀ ਜਗ੍ਹਾ ਤੇ ਲੈ ਜਾਓ ਜਿੱਥੇ ਕੋਈ ਨਾ ਹੋਵੇ, ਅੱਛਾ ਚਿੜੀ ਨਾ ਪਰਾਂਦਾ, ਠੀਕ ਹੈ ਠੀਕ ਹੈ ਵੀ ਕਿਤੇ ਉੱਥੇ ਲਿਆ ਕੇ ਇਹਨਾਂ ਨੂੰ ਮਾਰ ਕੇ ਲਿਆਓ ਭਾਈ, ਇਹੀ ਜਗ੍ਹਾ ਤੇ ਲੈ ਜਾਓ ਚਾਚਾ ਕਬੂਤਰ ਵੀ ਅੱਛਾ ਜਿੱਥੇ ਕੋਈ ਦੇਖਦਾ ਨਾ ਹੋਵੇ, ਠੀਕ ਹੈ ਹਾਂ ਉਹ ਜੇ ਉਹ 2 ਹੀ ਮਾਰ ਲਏ ਫਿਰ ਉਹਦਾ ਕੋਈ, ਚਾਚਾ 2 ਤਾਂ ਗੱਲ ਐਵੇਂ ਆ, ਜੇ 2 ਹੀ ਮਾਰ ਲਿਆ ਕਬੂਤਰ ਠੀਕ ਹੈ ਫਿਰ ਤਾਂ ਤੈਨੂੰ ਦਿਖਦੀ ਆ, ਫਿਰ ਤਾਂ ਤੈਨੂੰ ਕਿਧਰੇ ਪੂੜੇ ਖਵਾਉਂਦੇ ਉਹ, ਹਾਂ ਠੀਕ ਹੈ ਬਾਈ, ਫਿਰ ਤਾਂ ਚੁੱਪ ਕਰਕੇ ਤੂੰ ਗਊਸ਼ਾਲਾ ਨੌਕਰਾਂ ਦੀ, ਠੀਕ ਹੈ ਚੱਲ ਭਾਈ ਵਰਤ ਕੇ ਦੇ ਲੈਣਾ ਤੇਰਾ, ਹਾਂ ਤੇਰੀ ਸਲਾਹ ਜਿਹੜੀ ਹੈਗੀ ਵਰਤ ਕੇ ਦੇ ਲੈ, ਹਾਂ ਫਿਰ ਚੁੱਪ ਕਰਕੇ ਗਊਸ਼ਾਲਾ ਨੌਕਰਾਂ ਦੀ ਲੋੜ ਹੈ ਨਹੀਂ, ਜੇ ਉਹਨਾਂ ਚੋਂ 1 ਮਾਰ ਰਿਹਾ ਆ 1 ਜਿਉਂਦਾ ਲਿਆ ਤਾਂ ਚੁੱਪ ਕਰਕੇ ਬਸ ਜ਼ਮੀਨ ਉਹਦੇ ਨਾਲ ਕਰਾ ਦੀ, ਜਿਉਂਦੇ ਚਾਹੇ ਉਹ ਮਾੜਾ ਹੋਵੇ ਚੰਗਾ ਹੋਵੇ ਤੈਨੂੰ ਰੋਟੀ ਖਵਾਊਗਾ ਉਹ, ਚਲੋ ਹਾਂ ਠੀਕ ਹੈ ਭਾਈ, ਅੱਜ ਬਾਕੀ ਚਾਚਾ ਮੈਨੂੰ ਫੋਨ ਕਰ ਲਈ, ਕੋਈ ਚੱਕਰ ਨਹੀਂ ਡਰ ਨਾ ਟੈਨਸ਼ਨ ਲੈ, ਰੋਟੀ ਟੁੱਕੋ ਦੀ ਲੋੜ ਹੋਵੇ ਮੈਨੂੰ ਫੋਨ ਕਰ ਲਿਆ ਕਰ, ਠੀਕ ਹੈ ਭਾਈ ਹਾਂ ਕੋਈ ਟੈਨਸ਼ਨ ਲੈ, ਚਲੋ ਭਾਈ ਠੀਕ ਹੈ, ਸ਼ਾਬਾਸ਼ ਤੇਰੇ, ਚਾਹ ਪਾਣੀ ਪੀ ਲੈਣਾ ਭਾਈ, ਬਸ ਅੱਛਾ ਆਵਾਜ਼ ਆਉਂਦਾ ਰਹੇ, ਲੈ ਵੀ ਚਾਚਾ ਕਬੂਤਰ ਲੈਂਦੇ ਮੈਂ, ਠੀਕ ਹੈ ਆਓ ਜੀ ਨੰਬਰਦਾਰ ਜੀ, ਹੋਰ ਤੇ ਮੁੰਡਾ ਨੂੰ ਸੁਨੇਹਾ ਲਾਤਾ ਜੀ, ਛੋਟੇ ਮੁੰਡੇ ਨੂੰ ਨੂੰ ਮੈਂ ਲਾਤਾ ਜੀ ਸੁਨੇਹਾ, ਉਹ ਮਿਲ ਗਿਆ ਜੀ, ਵੱਡਾ ਭਾਈ ਮੈਨੂੰ ਮਿਲਿਆ ਨੀਗਾ, ਠੀਕ ਹੈ ਉਹ ਤਾਂ ਅੰਦਰ ਹੀ ਹੈ, ਮੈਂ ਬੋਲ ਮਾਰ ਲੂ ਉਹਨੂੰ, ਹਾਂ ਮਾਰ ਲੂ ਬੋਲ, ਰਿੰਕੂ ਓ ਆਈ ਪੁੱਤੂ ਰੇ ਆਈ ਓ ਬਹਿ ਜਾਓ, ਲੈ ਪੁੱਤ ਤੁਸੀਂ ਐਂ ਕਰਿਓ ਹੁਣ, ਬਾਪੂ ਜੀ ਆ ਲੈ ਆ ਕੇ ਛੋਟਾ ਮੁੰਡਾ, ਬਹਿ ਜਾਓ ਬਹਿ ਜਾਓ ਆ ਜਾਓ, ਹਾਂ ਲੈ ਪੁੱਤ ਤੁਸੀਂ ਐਂ ਕਰਿਓ ਹੁਣ, ਹਾਂਜੀ
ਤੁਹਾਨੂੰ ਅਸੀਂ ਇੱਕ ਇੱਕ ਕਬੂਤਰ ਦਿੰਦੇ ਹਾਂ। ਅੱਛਾ ਜੀ। ਤੇ ਜਿਹੜਾ ਮਾਰ ਕੇ ਲੈ ਕੇ ਆਊਗਾ, ਹਾਂ ਜੀ, ਤੁਸੀਂ ਜ਼ਮੀਨ ਦੀ ਮੰਗਦੇ ਹੋ, ਹਾਂ ਜੀ, ਹਾਂ ਜ਼ਮੀਨ ਤੁਹਾਨੂੰ ਦੇਵਾਂਗੇ, ਜਿਹੜਾ ਮਾਰ ਕੇ ਆਊਗਾ ਕਬੂਤਰ ਮਾਰ ਕੇ ਆਊਗਾ ਉਹਦੇ ਨਾਲ ਜ਼ਮੀਨ ਕਰਾਊਗਾ। ਜਿਹੜਾ ਕਬੂਤਰ ਮਾਰ ਕੇ ਲੈ ਕੇ ਉਹਦੇ ਨਾਲ ਜ਼ਮੀਨ ਹੋਊਗੀ, ਉਹਦੇ ਨਾਲ ਜ਼ਮੀਨ ਉਹਦੇ ਨਾਲ ਜ਼ਮੀਨ ਹੋਊਗੀ। ਪੱਕੀ ਗੱਲ ਹੈ, ਦੋ ਕਿੱਲੇ ਤੇ ਮਾਰਨਾ ਇਸ ਜਗ੍ਹਾ ਤੇ ਜਿੱਥੇ ਕੋਈ ਦੇਖੇ ਨਾ, ਜਿੱਥੇ ਕੋਈ ਵੀ ਨਾ ਦੇਖੇ ਮਾਰ ਕੇ ਉੱਥੇ ਲੈ ਕੇ ਮਾਰ ਕੇ ਲੈ ਕੇ ਆਉਣਾ ਉਹਦੇ ਨਾਲ 2 ਕਿੱਲੇ ਜ਼ਮੀਨ। ਦੋ ਕਿੱਲੇ ਮੈਂ ਬੈਠਾ ਵਿੱਚ ਨੰਬਰਦਾਰਾਂ ਦੇਖਾ ਲੈ ਫੜਾ ਜ਼ਮੀਨ ਦਾ ਜ਼ਮੀਨ ਹੀ ਦਿੰਦੇ ਹਾਂ, ਨਿਬੇੜ ਜਾਵੇ ਇਹਨਾਂ ਦਾ, ਦੇਖ ਲਾ ਹੈ ਕਾਲ ਯੁਗ ਦੇਖ ਲਾ, ਮਾਰਨ ਦੇ ਵਾਸਤੇ ਜ਼ਮੀਨ ਤੇ ਉਹਨੂੰ ਪਿੰਡ ਚ ਹਾਂ ਕਰਕੇ ਦੇਖਦਾ ਕੋਈ ਜੀਵ ਜੰਤੂ ਹੈ। ਨਾ ਅੱਗੇ ਹੈ ਕੋਈ, ਨਾ ਪਿੱਛੇ ਹੈ, ਲੈ ਬਈ ਬਾਪੂ ਆ ਵਾਰ ਲਿਆਂਦਾ, ਵਾਹ ਬਈ ਵਾਹ, ਬਾਪੂ ਗੱਲ ਪਤਾ ਕੀ ਸੀਗੀ, ਮੈਂ ਮਾਰਨ ਵਾਸਤੇ ਤਿਆਰ ਹੋ ਗਿਆ ਸੀ ਪੂਰਾ, ਠੀਕ ਹੈ ਜੀ। ਜਦੋਂ ਮੈਂ ਗਿਆ ਮਾਰਨ ਵਾਸਤੇ ਨੂੰ, ਮੈਂ ਗਰਦਨ ਨੂੰ ਹੱਥ ਵੀ ਪਾ ਲਿਆ ਸੀ, ਗਰਦਨ ਨੂੰ ਹੱਥ ਪਾ ਕੇ ਜਦੋਂ ਮੈਂ ਆਲੇ ਦੁਆਲੇ ਦੇਖਿਆ ਕੋਈ ਨੀ ਸੀ, ਦੂਰ ਦੂਰ ਤੱਕ ਕੋਈ ਵੀ ਬੰਦਾ ਨੀ ਸੀਗਾ, ਠੀਕ ਹੈ। ਫਿਰ ਮੈਂ ਜਦੋਂ ਉੱਪਰ ਚੱਕਿਆ ਮੈਨੂੰ ਪਰਮਾਤਮਾ ਦੇਖਿਆ, ਰੱਬ ਦੇਖਿਆ ਮੈਨੂੰ, ਉੱਥੋਂ ਬਾਜ ਆਈ, ਸ਼ੁਕਰ ਹੈ ਬਾਪੂ, ਉੱਥੋਂ ਬਾਜ ਆਈ ਕਹਿੰਦਾ ਵੀ ਇੱਕ ਜ਼ਮੀਨ ਦੇ ਖੁੱਡ ਪਿੱਛੇ ਕਹਿੰਦਾ ਮੈਨੂੰ ਮਾਰੇਗਾ, ਪਤਾ ਨੀ ਇਹਦੀ ਅੰਦਰੋਂ ਆਤਮਾ ਬੋਲੀ, ਪਤਾ ਨੀ ਪਰਮਾਤਮਾ ਨੇ ਕੋਈ ਗੱਲ ਕਹੀ, ਮੈਂ ਜ਼ਮੀਨ ਪਿੱਛੇ ਮੈਂ ਇਹਦਾ ਪੰਛੀ ਦੀ ਜਾਨ ਲੈ ਚਾਚਾ, ਫੈਸਲਾ ਹੁਣ ਤੇਰੇ ਹੱਥ, ਦੇਖ ਮੈਂ ਬੈਠਾ ਫੈਸਲਾ ਤੇਰੇ ਹੱਥ, ਮੈਂ ਮੰਨਾ ਆਪਾਂ ਜ਼ਮੀਨ ਹੁਣ ਆਪਾਂ ਇਹਦੇ ਨੌਕਰੀ ਕਬੂਤਰ ਨੀ ਬਖਸ਼ਿਆ ਜੀ ਤੇਰੇ ਤੇ, ਕਿ ਤੂੰ ਆ ਕੁਛ ਕਰੇਗਾ, ਸਵੇਰੇ ਜਦੋਂ ਵਿਹਲਾ ਹੋਇਆ ਮੈਂ ਨੰਬਰਦਾਰ ਮੈਂ ਕਚਹਿਰੀ ਚ ਵਗ ਜੂ ਨਾ ਲੈ ਕੇ ਲੰਡਰ ਨੂੰ ਜ਼ਮੀਨ ਦਵਾਲਾ ਭਾਈ, ਮੇਰੇ ਭਾਈ ਤਾਂ ਬਾਈ ਤੂੰ ਹੁਣ ਲੈ ਆ ਜੇ ਸਵੇਰੇ ਲੈ ਜੀ, ਤੇਰੀ ਜਵਾਨ ਤੇ ਫੁੱਲ ਚਾੜੂਗਾ ਮੈਂ ਤੈਨੂੰ, ਠੀਕ ਹੈ ਮੈਂ ਤਾਂ ਤੈਨੂੰ ਐ ਕਹਿਣਾ ਬਾਪੂ, ਨਾ ਨੰਬਰਦਾਰ ਜੀ ਤੁਸੀਂ ਵੀ ਸੁਣਦੇ, ਹਾਂ ਬਈ ਬਾਪੂ ਹੁਣੀ ਚੱਲ ਮੇਰੇ ਨਾਲ, ਹੁਣੇ ਲਾ ਜਾਣਾ ਚੱਲ, ਆ ਜਾ ਬੇਟਾ ਚੱਲ, ਸਾਰਾ ਫਸਲ ਵਾੜੀ ਦਾ ਹਿਸਾਬ ਲੈ ਪੁੱਤ, ਇਹਦੀ ਦਵਾਈ ਖਰਚਾ ਸਵਾਸ਼ੇ ਖਰਚਾ ਸਾਰੀ ਮੈਂ ਸੇਵਾ ਕਰਦਾ, ਕਿਉਂ ਨਹੀਂ ਮੇਰੇ ਤੋਂ, ਮੈਨੂੰ ਇਹ ਗੱਲ ਕੋਈ ਨਹੀਂ, ਸਵਾਸ਼ੇ ਸਵਾਸ਼ੇ ਤੇਰੇ ਪੁੱਤ, ਨਾ ਯਾਰ ਮੇਰੇ ਤੋਂ, ਨਾ ਬਸ ਪੁੱਤ ਸਵਾਸ਼ੇ।